हाँ जी दोस्तों, की हाल चाल है? सेहतां तबीतां कैसियां ने? और सुनाओ की चल रहा है? जी होर दोस्तों, की हाल चाल है? सुनाओ, शौक कैसा चल रहा दोस्तों का? सेहतां तबीतां कैसियां ने? टैग फ्रेंड्स नहीं चलना जी। रहमान डार साहब जी, की हाल है? ठीक हो? ये रशिया तो आए ने उस्ताद होर परिंदे देखने शौक करन आए दिन, थले टूरनामेंट का शौक देखने आए दिन उस्ताद होर। यासर खान साहब अमर भाई को सलाम कह रहे हैं जी। वालेकुम सलाम यासर भाई। मैं सवेरे ही उठा हुंदा जी। मैं तो जी बच्चों को सुबह स्कूल लैके जाना, तो 6-7 बजे ना उठ पिया होना मैं। अच्छा, तेरे मगर सरगी वाले फर्जर वेले की करना है? मेरे जी भावे ला जाओ, वो राह डिग पैंदी है। नहीं कोई गल नहीं, की गल है, मैं तो वड्डी करनी है, ला जी। मेहरान असगर साहब जी, वालेकुम अस्सलाम। माजिद रजा जराल साहब जी, वालेकुम अस्सलाम। रहमान डार साहब जी, वालेकुम अस्सलाम। याले जी ठीक हो जी? मेहरान असगर साहब जी, अल्हम्दुलिल्लाह अल्लाह दा करम है जी। तुसी सुनाओ, डोंट वरी, वी विल टेक यू देयर। या डोंट वरी अबाउट दैट, कम ऑन सेड। अरे की कॉफी और एनीथिंग यू लाइक, कोक? नो, टू बी फ्रैंक, उत्थे रशियन बोली जांदी है पंजाबी च, फ्रैंकली ऑनेस्टली। उत्थे रशिया दी बोली है, रूस दी बोली बकरी है। एनीथिंग यू वांट, डोंट वरी। जिस तरह असी लोग इत्थे उर्दू बोलने, पंजाबी बोलने, ते इंग्लिश बोल समझ लैने, जो थोड़ा जिहा पढ़िया होया, असां उत्थे भी इंग्लिश बोल पाने, क्योंकि इंग्लिश जिहड़ी ऑल वर्ल्ड चलदी है जी। बिलाल अहमद साहब जी, ए के भाई यार, ए के का मैनू नहीं पता चलिया, मेरे भाई जरा दोबारा कर दो जी। इस टाइम असं आए थे उस्ताद आशिक सैन साहब को, उस्ताद आशिक सैन साहब को मेहमान आए थे ने रशिया तो, उन्होंने परिंदा का शौक करन, नाले उन्होंने जो टूरनामेंट हो रहे हैं तो बाजिया उन्होंने शौक करन आए थे ने जी। बिलाल अहमद साहब जी, अस्सलाम वालेकुम। उस्मान डार साहब जी, वालेकुम अस्सलाम। दोस्तों जरा वीडियो एक दफा शेयर कर दियो। होर भी दोस्त साडे नाल जुड़ सकन। लो जी, मैं घड़ी मुड़ी इसी खुडे कोल आई जाना, क्योंकि इत्थे कबूतर बहुत ने। हांगकांग? अच्छा जी, समान डार साहब जी हांगकांग तो सानू ज्वाइन किया था तुसा।
ਮੇਰਾ ਖਿਆਲ ਹੈ ਐਲੈਕਸ ਸਹੀ ਇੰਗਲਿਸ਼ ਸਮਝ ਲੈਂਦਾ, ਐਲੈਕਸੀ ਅਜੇ ਨਹੀਂ ਸਹੀ ਸਮਝ ਅਲੈਗਜ਼ੈਂਡਰ ਇਜ਼ ਇਨ ਉਰਦੂ ਇਜ਼ ਸਿਕੰਦਰ। ਓਕੇ, ਵੇਅਰ ਆਰ ਯੂ ਫਰੋਮ? ਰਸ਼ੀਆ। ਰਸ਼ੀਆ ਵਿਚ ਵਨ ਸਿਟੀ? ਮੋਸਕੋ। ਆਰ ਯੂ ਵਨ? Moscow. You are Moscow. Both are Moscow. Same city. Your friend? Friend? Yeah, friend. Best friend is pigeon friend or other friends? Pigeon friends. ਲੋ ਜੀ ਇਹ ਵੇਖੋ, ਰਸ਼ੀਆ ਤੋਂ ਮਹਿਮਾਨ ਆਏ ਦੇ ਨੇ, ਦੋਸਤ ਆਏ ਦੇ ਨੇ ਸ਼ੌਕ ਕਰਨ, ਅਤੇ ਦੋਵੇਂ ਹੀ ਦੋਸਤ ਨੇ ਇਹ ਸਾਡੇ ਜ਼ਬਾਨ 'ਚ ਕਹਿ ਲਓ ਪੰਜਾਬੀ 'ਚ ਕਬੂਤਰਬਾਜ਼ ਦੋਸਤ ਨੇ, ਠੀਕ ਹੈ ਜੀ, ਪਿਜਨ ਫਰੈਂਡ ਨੇ ਆ। ਅਤੇ ਕਬੂਤਰਾਂ ਵਾਸਤੇ ਵੇਖੋ ਉਹਨਾਂ ਕਿੰਨਾ ਸਫ਼ਰ ਕੀਤਾ, ਸ਼ੌਕ ਵਾਸਤੇ ਆਏ ਦੇ ਨੇ ਵੀ, ਅਤੇ ਜ਼ਰਾ ਸ਼ੇਅਰ ਕਰੋ ਭਰਾਵਾਂ ਨੂੰ ਪਤਾ ਚੱਲੇ। ਛੱਤ ਉਸਤਾਦ ਆਸ਼ਕ ਹੁਸੈਨ ਸਾਹਿਬ, ਪੀਰ ਮੋਜੀ ਸ਼ਾਹ ਲਈ ਟੂਰਨਾਮੈਂਟ ਦੇਖਣ ਆਏ ਦੇ ਨੇ, ਉਸਤਾਦ ਹੋਰਾਂ ਦੀਆਂ ਜਿਹੜੀਆਂ ਫਿਰਤਾਂ ਨੇ ਬਾਜ਼ੀਆਂ ਦੀਆਂ ਉਹ ਦੇਖਣ ਆਏ ਦੇ ਨੇ। ਹਾਊ ਮੱਚ ਯੂ ਹੈਵ ਪਿਜਨ ਇਨ ਰਸ਼ੀਆ? ਜਸਟ ਅਬਾਊਟ 100 ਅਰਾਊਂਡ 100 ਅਰਾਊਂਡ 100 ਹਾਈ ਫਲਾਇਰ? ਹਾਈ ਫਲਾਇਰ। ਯੂ ਹੈਵ ਸੇਮ ਕੇਜ ਆਫ ਪਿਜਨਸ? ਮੋਸਟਲੀ ਸੇਮ। ਠੀਕ ਹੈ, ਵਿਚ ਵਨ ਯੂ ਲਾਈਕ ਪਿਜਨਸ? ਤੈਦੀ, ਓਨਲੀ ਤੈਦੀ। ਵੇਅਰ ਯੂ ਸੀ ਟੈਡੀ ਪਿਜਨਸ ਫਸਟ ਟਾਈਮ? ਯੂ ਹਰਡ ਦਮ ਔਨ ਯੂਟਿਊਬ? ਫਸਟ ਟਾਈਮ ਵੀ ਹੈਵ ਇੰਪੋਰਟਡ ਫਰਮ ਜਰਮਨੀ, ਫਰਮ ਰਸ਼ੀਅਨ ਸਪੀਕਿੰਗ ਪਰਸਨ, ਦ ਸਿਟੀਜ਼ਨ ਆਫ ਜਰਮਨੀ, ਹੀ ਬੋਟ ਦੇਮ ਫਰਮ ਪਾਕਿਸਤਾਨੀਅਨ ਮੈਨ। Oh yeah, he bought from very old breed, as he says that he has been breeding for more than 20 years. Wow. 20 years. And didn't add any other pigeon, and then something happened with that man, and somebody came, I don't remember from where, from somewhere here, and bought all the pigeons, and we have young girls from there. ਲਓ ਜੀ, ਅਸੀਂ ਤੁਹਾਨੂੰ ਦੱਸਦੀ ਥੋੜ੍ਹਾ ਜਿਹਾ ਟਰਾਂਸਲੇਟ ਕਰ ਦਈਏ, ਕਿਉਂਕਿ ਉਹਨਾਂ ਦੀ ਇੰਗਲਿਸ਼ ਜਿਹੜੀ ਰਸ਼ੀਅਨ ਮਿਲਦੀ ਹੈ ਥੋੜ੍ਹੀ ਬਹੁਤ, ਅਸੀਂ ਤੁਹਾਨੂੰ ਸਮਝ ਨਹੀਂ ਲੱਗੇਗੀ। ਕਹਿੰਦੇ ਨੇ ਕਿ ਜੀ ਮੈਂ ਜਰਮਨ ਤੋਂ ਇੰਪੋਰਟ ਕਰਾਏ ਸਨ ਕਬੂਤਰ ਰਸ਼ੀਆ 'ਚ, ਉਹਨਾਂ ਨੂੰ ਮੈਂ ਪੁੱਛਿਆ ਸੀ ਤਾਂ ਉਹਨਾਂ ਕਿਹਾ ਕਿ ਪਾਕਿਸਤਾਨ ਵੱਲੋਂ ਆਏ ਨੇ, ਅਤੇ ਉਹਨਾਂ ਕਿਹਾ ਕਿ ਤਕਰੀਬਨ ਉਹਦੇ ਕੋਲ 20 ਸਾਲ ਪਹਿਲਾਂ ਅਸਾਂ ਦੇਖੇ ਸਨ, ਤਾਂ ਉਹਨੇ ਫਿਰ ਸਾਨੂੰ ਭੇਜੇ ਸਨ ਕਬੂਤਰ, ਅਤੇ ਉਹਨਾਂ ਨੂੰ ਸ਼ੌਕ ਸੀ ਅਤੇ ਇਸ ਵਾਸਤੇ ਆਏ ਨੇ ਉਸਤਾਦ ਹੋਰਾਂ ਕੋਲ। ਜੀ ਉਸਤਾਦ ਜੀ, ਇਹ ਤੁਹਾਡੇ ਕੋਲ ਮਹਿਮਾਨ ਆਏ ਦੇ ਨੇ ਤੇ ਰਸ਼ੀਆ ਤੋਂ, ਤੁਹਾਡੇ ਟੂਰਨਾਮੈਂਟ ਤੇ ਬਾਜ਼ੀਆਂ ਦੇਖਣ ਆਏ ਦੇ ਨੇ? ਹਾਂਜੀ ਬਿਲਕੁਲ, ਲੈਕਸਿਸ ਨਾਲ ਗੱਲ ਹੋਈ ਸੀ ਮੇਰੀ ਅੱਜ ਤੋਂ ਤਕਰੀਬਨ। ਲੈਕਸਿਸ ਨਾਲ? ਲੈਕਸਿਸ ਕਮ ਹੇਅਰ ਇਨ ਚੇਅਰ, ਉਧਰ ਹੀ ਆ ਜਾਓ, ਆ ਜਾਓ ਜੀ, ਮੋਸਨ ਕੁਰਸੀਆਂ ਕਰੋ। ਹਾਂ ਇਤਨ ਸਾਜੀ, ਸਾਜੀ ਜੀ, ਬਹੁਤਾ ਪਾਣੀ ਤੁਹਾਨੂੰ ਪਤਾ ਕਿਉਂ ਨਹੀਂ ਹੋਈ ਸਰ? ਜੀ ਸਾਹ ਜੀ, ਕੀ ਦੱਸ ਰਹੇ ਸੋ? ਸ਼ੁਕਰੀਆ ਮੋਹਨ ਭਾਈ, ਥੈਂਕ ਯੂ। ਆਪਣਾ ਤੁਹਾਡਾ ਮੈਂ ਨਾਮ ਸੁਨੈਣ ਭਾਈ ਭੁੱਲ ਜਾਂਦਾ ਅਕਸਰ ਜੀ। ਤਕਰੀਬਨ 3-4 ਮਹੀਨੇ ਪਹਿਲੇ ਮੇਰੀ ਗੱਲ ਹੋਈ ਸੀ ਲੈਕਸਿਸ ਨਾਲ। ਲੈਕਸਿਸ ਉਹ ਅਲੈਗਜ਼ੈਂਡਰ? ਉਹ ਅਲੈਗਜ਼ੈਂਡਰ ਲੈਕਸੀ, ਲੈਕਸੀ ਉਹ ਸਿਕੰਦਰ ਤੁਹਾਡਾ ਪੰਜਾਬੀ ਦਾ, ਉਹ ਸਿਕੰਦਰ ਅਲੈਗਜ਼ੈਂਡਰ ਉਹ ਨਹੀਂ, ਅਲੈਗਜ਼ੈਂਡਰ ਐ ਲੈਕਸੀ ਹੈ। ਨਹੀਂ ਨਹੀਂ ਉਹ ਠੀਕ ਹੈ, ਜੋ ਕਹਿ ਰਹੇ ਹੋ ਉਹੀ ਉਹ ਮਗ ਤਰਜੀਹ ਕੀਤੀ ਉਹਨਾਂ ਕੋ, ਉਹ ਅਲੈਗਜ਼ੈਂਡਰ ਤੇ ਲੈਕਸੀ ਹੈ, ਉਹਨਾਂ ਨਾਲ ਗੱਲ ਹੋਈ ਸੀ। ਠੀਕ ਹੈ, 3-4 ਮਹੀਨੇ ਪਹਿਲੇ। ਠੀਕ ਹੈ, ਤੇ ਉਹਨਾਂ ਨੇ ਕਿਹਾ ਮੈਂ ਮਾਰਚ 'ਚ ਆ ਰਿਹਾ ਤੁਹਾਡੇ ਕੋਲ ਨਾ, ਠੀਕ ਹੈ, ਤੁਹਾਡੇ ਕਬੂਤਰ ਵੇਖਣ, ਤੇ ਮੈਂ ਉਹਨਾਂ ਨੂੰ ਕਿਹਾ ਤੁਸੀਂ ਮਾਰਚ 'ਚ ਨਾ ਆਓ, ਤੁਸੀਂ ਆਪਣਾ ਅਕਤੂਬਰ ਦੇ ਵਿੱਚ, ਆਪਣਾ ਸਪਤੰਬਰ ਅਕਤੂਬਰ 'ਚ ਆ ਜਾਓ, ਅਤੇ ਕਿਉਂਕਿ ਸਾਡੇ ਕੰਪੀਟੀਸ਼ਨ ਨੇ, ਅਤੇ ਤੁਸੀਂ ਆ ਕੇ ਵੇਖੋ, ਤੁਹਾਨੂੰ ਮਜ਼ਾ ਆਏਗਾ। ਠੀਕ ਹੈ, ਅਤੇ ਸਾਡੀ ਸਪੈਸ਼ਲ ਦਾਵਤ ਦੇ ਜਨਾਬ ਉਹ ਤਸ਼ਰੀਫ ਲਿਆਏ ਨੇ, ਅਤੇ ਸੁਬਾਹ ਦਾ ਮੁਕਾਬਲਾ ਇਨਸ਼ਾਅੱਲਾ ਸਾਡਾ ਦੇਖਣਗੇ ਇਨਸ਼ਾਅੱਲਾ। ਠੀਕ ਹੈ, ਪਰਸੋਂ ਜਨਾਬ ਉਹ ਕਹਿ ਲਓ ਕਿ ਚਲੇ ਜਾਣਗੇ।
ਪਰਸੋਂ ਵਾਪਸੀ ਇਹਨਾਂ ਦੀ ਪਰਸੋਂ ਵਾਪਸੀ ਠੀਕ ਹੈ ਯੂ ਸੀ ਦਾ ਪਿਜਨ ਹੇਅਰ ਉਸਤਾਦ ਆਸ਼ਿਕ ਹੁਸੈਨ ਸਾਹਿਬ ਹਾਓ ਯੂ ਫੀਲ ਗੁੱਡ ਹੋਟ ਹੋਟ Hot. Hot. Yes. Hot. I do not like hot weather, but still normal. It's not so hot like in summer, yes. I mean in Pakistan now not so hot like in summer here, yes? Yes. ਗਰਮੀਆਂ ਤਾਂ ਗੁਜ਼ਰ ਗਈਆਂ ਨੇ ਸਾਡੀਆਂ ਹੁਣ ਤੇ ਹੁਣ ਤੇ ਸਾਡਾ ਵਿੰਟਰ 'ਚ ਆ ਰਿਹਾ ਸਟਾਰਟ ਹੋ ਰਿਹਾ ਵਿੰਟਰ ਨਾਓ ਜੀ ਵਿੰਟਰ ਇਜ਼ ਸਟਾਰਟ ਇਨ ਪਾਕਿਸਤਾਨ ਵਿੰਟਰ ਸੀਜ਼ਨ ਇਜ਼ ਸਟਾਰਟਿੰਗ ਵਿੰਟਰ ਇਜ਼ ਸਟਾਰਟਿੰਗ ਬਟ ਵੈਦਰ ਸਮ ਹੋਟ ਨਾਓ ਵੈਰੀ ਹਿਊਮਿਡ very humid they are the changing of weather now autumn start so it's very humid now next couple of weeks is very wet it's wet yes it's very wet ਸੁਨੈਨ ਭਾਈ ਵੀ ਆਏ ਦੇ ਨੇ ਸੁਨੈਨ ਭਾਈ ਮੋਸਟਲੀ ਤੁਹਾਡੇ ਬਾਜ਼ੀਆਂ ਤੇ ਟੂਰਨਾਮੈਂਟਾਂ 'ਚ ਹੀ ਆਉਂਦੇ ਨੇ ਜਿਹਨਾਂ ਕਿ ਇਹਨਾਂ ਨੂੰ ਮੈਂ ਸਿੱਖਣ ਦਾ ਸ਼ੌਕ ਜ਼ਿਆਦਾ ਜੀ ਹਾਂਜੀ ਗੱਲ ਇਹ ਹੈ ਮਰ ਭਾਈ ਜ਼ਰੂਰ ਆਉਂਦਾ ਰਹਾਂਗਾ ਉੱਡਣਾ ਦਾ ਸ਼ੌਕ ਸਾਰਾ ਉਮੀਦ ਹੈ ਇਹਨਾਂ ਦੇ ਪਿਆਰ ਹੈ ਕਿ 37 ਈਅਰਸ ਅਗੋ ਟਾਈਮ ਬੜ ਗਿਆ ਅੱਜ ਦੀ ਕੋਸ਼ਿਸ਼ ਕਰਕੇ ਜੇ ਤਾਂ ਕੋਈ ਰੀਅਲੀ ਕਿਹਨ ਨਾਲ ਔਰ ਇਹ ਸ਼ੌਕ ਜਿਹੜਾ ਮੈਕਸਿਮਮ ਲੋਕ ਐ ਸਮਝਦੇ ਨੇ ਕਿ ਸ਼ੌਕ ਜਦੋਂ ਬੋਲੀ ਇਹ ਸ਼ੌਕ ਜਦੋਂ ਬੋਲੀ ਦੇ ਨਹੀਂ ਇਹ ਸਾਂਭ ਦਾ ਇਹ ਸ਼ੌਕ ਤੁਹਾਡਾ ਮਤਲਬ ਕਿ ਪ੍ਰੈਕਟੀਕਲ ਦਾ ਸ਼ੌਕ ਪ੍ਰੈਕਟੀਕਲ ਦਾ ਕਬੂਤਰ ਨੂੰ ਸਾਂਭਦਾ ਹੈ ਜਾਂ ਕਬੂਤਰ ਦੀ ਜੀ ਕਬੂਤਰ ਪੂਰਾ ਟ੍ਰੇਨ ਨਹੀਂ ਕਰ ਸਕਦਾ ਤੁਹਾਨੂੰ ਕਬੂਤਰ ਦੇ ਬਾਰੇ ਚ ਨਹੀਂ ਬਿਲਕੁਲ ਤੁਸੀਂ ਨਾ ਕਬੂਤਰ ਦਾ ਮਜ਼ਾਜ ਸਮਝ ਸਕਦੇ ਹੋ ਨਾ ਤੁਹਾਨੂੰ ਕਿ ਮੌਸਮ ਦਾ ਪਤਾ ਹੈ ਤੁਸੀਂ ਇਹ ਸ਼ੌਕ ਜਿਹੜੇ ਨੂੰ ਫੇਲ ਹੋ ਮੈਕਸਿਮਮ ਲੋਕਾਂ ਦਾ ਇਹ ਖਿਆਲ ਹੁੰਦਾ ਕਿ ਜਿਹੜੀ ਹੈ ਗੋਲੀ ਹੈ ਜਾਦੂ ਗੋਲੀ ਹੈ ਇਹ ਜਿਹੜੀ ਨਾ ਫਨ ਗੋਲੀ ਨਾਲ ਹੀ ਸਭ ਕੁਝ ਬਣ ਜਾਂਦਾ ਲੋਕਾਂ ਦਾ ਜ਼ੇਨ ਐਪ ਐਸਾ ਬਿਲਕੁਲ ਕਤਨ ਗਲਤ ਹੈ ਠੀਕ ਹੈ ਕਬੂਤਰ ਨੂੰ ਪੂਰਾ ਟ੍ਰੇਨ ਕਰਨਾ ਇੱਕ ਦਿਨ ਅਗਰ ਫਲਾਈਟ ਕਰਕੇ ਆਇਆ ਤੇ ਦੂਜੇ ਦਿਨ ਤੁਸੀਂ ਉਹਨੂੰ ਇੰਨਾ ਹੀ ਫਰੈਸ਼ ਕਰਨਾ ਮਤਲਬ ਕਿ ਉਹਨੂੰ ਤਿਆਰ ਕਰਨਾ ਕਿ ਦੂਜੇ ਦਿਨ ਤੁਹਾਡੇ ਅਗਰ ਮੁਕਾਬਲਾ ਜਿਹੜਾ ਹੋ ਰਿਹਾ ਉਹਦੇ 'ਚ ਪੂਰਾ ਪਰਫਾਰਮ ਇਹ ਜਿਹੜਾ ਫਨ ਹੈ ਸੀਨਾ ਪਸੀਨਾ ਚੱਲਦਾ ਆ ਰਿਹਾ ਉਸਤਾਦਾਂ 'ਚ ਮਾਸ਼ਾਅੱਲਾ ਪਾਕਿਸਤਾਨ ਦੇ ਸਭ ਨਾਲੋਂ ਅੱਛੇ ਉਸਤਾਦ ਨੇ ਉਸਿਆਰ ਕੋਲ ਦੇ ਤਾਂ ਮੈਂ ਸਭ ਥਾਂ ਹੀ ਅੱਛੇ ਨੇ ਜਿਹੜੇ ਉਸਤਾਦ ਨੇ ਆਪਣੇ ਆਪਣੇ ਇਲਾਕੇ ਦੇ ਅੱਛੇ ਨੇ ਲੇਕਿਨ ਸਰਜੀਕਲ ਦੇ ਸਮਾਨ ਦਾ ਚਾਹੇ ਹੋਰ ਮਤਲਬ ਬਿਲਕੁਲ ਇਸ ਤਰ੍ਹਾਂ ਹੀ ਠੀਕ ਹੈ ਪਾਕਿਸਤਾਨ ਦੀ ਦੁਨੀਆ ਦੇ ਵਿੱਚ ਲੋਕ ਜਿਹੜੇ ਨੇ ਉਹ ਵੀ ਸ਼ਹਿਰ ਹੈ ਆਪਣੇ ਆਪਣੇ ਇਲਾਕੇ ਮੁਤਾਰਫ ਕਰਾਇਆ ਲਾਹੌਰ ਨੇ ਵੀ ਬਹੁਤ ਮੁਤਾਰਫ ਕਰਾਇਆ ਸਿਆਲਕੋਟ ਦਾ ਇੱਕ ਆਪਣਾ ਨਾਂ ਹੈ ਪੂਰੀ ਦੁਨੀਆ ਦੇ ਵਿੱਚ ਸਿਆਲਕੋਟ ਦੇ ਉਸਤਾਦਾਂ ਦੇ ਸ਼ਹਿਰ ਨੇ ਔਰ ਆਪਣਾ ਉਹ ਫਨ ਜਿਹੜਾ ਦੂਜੇ ਬੰਦੇ ਸਿਖਾ ਰਹੇ ਨੇ ਜੇ ਅਗਰ ਰਸ਼ੀਆ ਤੋਂ ਆਏ ਨੇ ਤੇ ਇਹ ਵੀ ਕਹਿੰਦੇ ਨੇ ਕਿ ਪਾਕਿਸਤਾਨ ਦੀ ਸਾਡੇ ਜਿਹੜੇ ਕਬੂਤਰਬਾਜ਼ ਨੇ ਉੱਥੇ ਦੇ ਮਤਲਬ ਲਾਈਫ ਲੈ ਦੇ ਉਹ ਪਾਕਿਸਤਾਨੀ ਕੋਲ ਮਤਲਬ ਕਿ ਉਹ ਲਰਨ ਕਰਦੇ ਪਏ ਨੇ ਤੁਹਾਡੇ ਸਾਹਮਣੇ ਹੀ ਹੈ ਸਾਰਾ ਮੁਬਾਰਕ ਜਿਸ ਮੈਕਸੀਮਮ ਜਿਹੜੇ ਲੋਕ ਜਿਹੜਾ ਸ਼ੌਕ ਹੋ ਰਿਹਾ ਮੈਕਸੀਮਮ ਜਿਹੜੇ ਉਸਤਾਦ ਜੋ ਸਾਰੀ ਪਾਕਿਸਤਾਨ 'ਚ ਗਈ ਪਾਕਿਸਤਾਨ ਇੰਡੀਆ ਨੂੰ ਲੇਕਿਨ ਮੈਕਸੀਮਮ ਪਾਕਿਸਤਾਨ ਅੱਜ ਕੱਲ੍ਹ ਇਹ ਮਾਹੌਲ ਬਣਿਆ ਕਿ ਇੰਡੀਆ ਦੇ ਲੋਕ ਪਾਕਿਸਤਾਨੀ ਕਬੂਤਰ ਬਾਰਡਰ ਖੜੇ ਕੇ ਜੋੜਾਂ 'ਚ ਪਾਉਂਦੇ ਬਿਲਕੁਲ ਇਸ ਤਰ੍ਹਾਂ ਹੀ ਬੜਾ ਪਸੰਦ ਕੀਤਾ ਜਾਂਦਾ ਇਸ ਵਜ੍ਹਾ ਤੋਂ ਪਸੰਦ ਕੀਤਾ ਜਾਂਦਾ ਕਿ ਪਾਕਿਸਤਾਨ ਦੇ ਉਸਤਾਦਾਂ ਦਾ ਮਤਲਬ ਕਿ ਸਾਲਾਂ ਸਾਲ ਦੀ ਮਿਹਨਤ
ਉਹਨਾਂ ਦਾ ਫਨ ਹੈ ਕਿ ਉਹਨਾਂ ਨੇ ਕਬੂਤਰ ਹੈ ਕਬੂਤਰ ਪਰਵਰੀ ਇੱਕ ਆਰਟ ਹੈ ਕਬੂਤਰ ਨੂੰ ਬਣਾਉਣਾ ਮਤਲਬ ਕਿ ਚਾਹੇ ਸਟਰਕਚਰ ਹੈ ਚਾਹੇ ਤੁਸੀਂ ਉਹਨੂੰ ਉਡਾਉਣਾ ਹੈ ਚਾਹੇ ਤੁਸੀਂ ਬਰੀਡਿੰਗ ਹੈ ਇੱਕ ਆਰਟ ਹੈ ਔਰ ਇਹ ਹੀ ਪਾਕਿਸਤਾਨ ਦੇ ਜਿਹੜੇ ਉਸਤਾਦ ਨੇ ਇਹਨਾਂ ਦਾ ਇੱਕ ਆਰਟ ਹੈ ਇਹਨਾਂ ਨੇ ਬਣਾ ਕੇ ਮਤਲਬ ਇੰਡੀਆ ਨੇ ਕਿ ਪੂਰੀ ਦੁਨੀਆ ਨੂੰ ਦੱਸਿਆ ਕਿ ਇਹ ਕਬੂਤਰ ਐਸਾ ਬਣਾਈ ਦੇ ਸਾਨੂੰ ਇੱਥੋਂ ਕੋਈ ਤੁਸੀਂ ਪਰਿੰਦਾ ਦਿਖਾਓ ਫੜੋ ਪਰਿੰਦਾ ਅਤੇ ਦਿਖਾਈਏ ਕਿ ਉਸਤਾਦ ਆਸ਼ਿਕ ਹੁਸੈਨ ਸਾਹਿਬ ਨੇ ਜਿਹੜਾ ਫਨ ਅਤੇ ਆਰਟ ਬਣਾਇਆ ਦਾ ਉਹ ਵੀ ਲੋਕਾਂ ਨੂੰ ਦਿਖਾਈਏ ਅਸੀਂ ਕਲੋਜ਼ ਅਪ ਕਰਕੇ ਜ਼ਰਾ ਇੱਕ ਅੱਧਾ ਪਰਿੰਦਾ ਦਿਖਾਓ ਲਿਆਓ ਕਿਉਂਕਿ ਮੈਂ ਖੁਦ ਇਸ ਚੀਜ਼ ਦਾ ਬੜਾ ਦੇਖਿਆ ਅਤੇ ਕਾਇਲ ਹਾਂ ਕਿ ਉਸਤਾਦ ਆਸ਼ਿਕ ਹੁਸੈਨ ਸਾਹਿਬ ਨੇ ਜਿਹੜਾ ਪਰਿੰਦਿਆਂ ਨੂੰ ਮੈਨਟੇਨ ਕੀਤਾ ਦਾ ਅਤੇ ਬੜਾ ਅੱਛਾ ਮੈਨਟੇਨ ਕੀਤਾ ਦਾ ਜੀ ਮੈਂ ਫੈਨ ਹਾਂ ਉਸਤਾਦ ਆਸ਼ਿਕ ਹੁਸੈਨ ਸਾਹਿਬ ਦਾ ਇਸ ਚੀਜ਼ ਵੱਲੋਂ ਕਿ ਉਹਨਾਂ ਬਹੁਤ ਅੱਛਾ ਮੈਨਟੇਨ ਕਰਕੇ ਰੱਖਿਆ ਦਾ ਪਰਿੰਦਿਆਂ ਨੂੰ ਫਲੈਕਸੀ ਟੈਲ ਅਸ ਯੋਰ rules or regulation of pigeons wait a minute lo ji sunan bhai kholo zara eh tusa eng ji phad lianda koi special chun ke nahi kade special chun ke lianda theek hai ji eh tonu ade ade registry sunana tonu no pur commander breed tu hai 1 number nu kehnde ne pichle 2-3 saal tu the parwaaz kar reha matlab ke muqable shamil hai te 11 din matlab ke 11 baadiyan jehdiyan ne jehdiyan piche badhi acha ji mashallah sham tak de parwaazan ne eh ki hai parinda kehde naam ton ne core commander breed jehdi mashallah eh oh khuda parinda khuda hi baneya core commander te 8 baje tak baitha hai haan ji core commander pure nahi ਕਿਉਂਕਿ ਅਗੋ ਸੇ ਕੋਰ ਕਮਾਂਡਰ ਦੀ ਬਿੰਨੀ ਕਾ ਲੋ ਕੇ ਅਦੀ ਖਾਲਾ ਯਾਨੀ ਕਿ ਉਹਨਾਂ ਦਾ ਅਗੋ ਕਰਾਸ ਤੇ ਤਰੀ ਲਗਾ ਕੀ ਠੀਕ ਹੈ ਪੰਜਾ ਹੈ ਆ ਪੰਜਾ ਬਦਾ ਮਾਰੇ ਤੁਸੀਂ 50 ਕਬੂਤਰਾਂ ਦੀ ਖਰਾਸ ਵੀ ਖਾ ਦੇ ਮੇਰੇ ਤਰੀਕੇ ਨਾਲ ਪੂਰਾ ਪੱਲਾ ਖੋਲ ਦਿਓ ਦੋਸਤਾਂ ਨੂੰ ਪਤਾ ਚੱਲ ਜਾ ਫੁੱਲ ਖੋਲ ਦਿਓ ਮੈਨੂੰ ਉਮੀਦ ਹੈ ਕਿ ਬਿਲਕੁਲ ਪੱਲਾ ਜਿਹਾ ਖੁੱਲੇਗਾ ਨਹੀਂ ਖੋਲ ਦਿਓ ਪੂਰਾ ਜਿਸ ਤਰ੍ਹਾਂ ਅਸੀਂ ਕਰਦੇ ਹਾਂ ਖੋਲ ਕੇ ਦਿਖਾਉਂਦੇ ਹਾਂ ਦੋਸਤਾਂ ਨੂੰ ਇਹ ਦੇਖੋ ਜੀ ਤੁਸੀਂ ਸਭ ਦੋਸਤ ਕਿ ਪੱਲਾ ਪੂਰਾ ਖੋਲ ਦਿੱਤਾ ਗਿਆ ਮਗਰ ਕੋਈ ਵਿਰਲ ਨਹੀਂ ਹੈ ਪੂਰਾ ਯਾਨੀ ਕਿ ਅਸੀਂ ਸਟ੍ਰੈਚ ਕਰ ਦਿੱਤਾ ਪੱਲਾ ਜਿਹੜਾ ਇੱਕ ਪੱਲਾ ਰਹਿੰਦਾ ਇਹ ਪੱਲਾ 10ਵੀਂ ਗਲੀ ਠੀਕ ਹੈ ਜੀ ਮਾਸ਼ਾਅੱਲਾ ਜੀ ਇਹ ਚੀਜ਼ ਹੁੰਦੀ ਜਿਹਨੂੰ ਕਿਹਾ ਜਾਂਦਾ ਮੈਨਟੇਨ ਕਰਨਾ ਹੋਰ ਖੋਲ ਦਿਓ ਪੱਲਾ ਦੋਸਤਾਂ ਨੂੰ ਪਤਾ ਚੱਲੇ ਕਿਉਂਕਿ ਬੰਦ ਪੱਲੇ ਤਾਂ ਅਕਸਰ ਮੈਂ ਦੇਖਿਆ ਕਿ ਜੇ ਸ਼ੌਕੀਨ ਦਿਖਾਉਂਦੇ ਨੇ ਇਸ ਤਰ੍ਹਾਂ ਕਰਕੇ ਫੈਂਸੀ ਬਣਾ ਕੇ ਇਸ ਤਰ੍ਹਾਂ ਇਹ ਚੀਜ਼ ਦਿਖਾਉਂਦੇ ਨੇ ਠੀਕ ਹੈ ਜੀ ਇਹਦੇ 'ਚ ਹੁੰਦਾ ਕਿ ਜਿਹੜੀ ਕੋਈ ਖਾਮੀ ਕਤਾਈ ਹੁੰਦੀ ਪਰਿੰਦੇ ਦੀ ਉਹ ਛੁੱਪ ਜਾਂਦੀ ਹੈ ਮਗਰ ਜਦੋਂ ਤੁਸੀਂ ਐਂ ਸਟ੍ਰੈਚ ਕਰ ਦੇਣਾ ਪੂਰਾ ਪੱਲਾ ਇਹ ਦੇਖੋ ਯਾਦ ਰੱਖੋ ਕਿ ਐਂ ਪੂਰਾ ਸਟ੍ਰੈਚ ਕਰੋਗੇ ਤਾਂ ਤੁਹਾਨੂੰ ਸਾਰਾ ਪੱਲੇ ਦਾ ਜਿਹੜਾ ਏ ਟੂ ਜ਼ੈਡ ਪਤਾ ਚੱਲ ਜਾਏਗਾ ਠੀਕ ਹੈ ਜੀ ਇਹ 10ਵੀਂ ਕਲੀ ਵੇਖੋ ਬਾਹਰ ਦੀ ਅਜੇ ਹੈ ਝਾੜੀ ਦੀ ਪਰਿੰਦੇ ਨੇ ਛੋਟੀ ਜੇ ਉਹ ਵੀ ਨਾਲ ਹੁੰਦੀ ਤਾਂ ਕਿੱਥੇ ਜਾਣਾ ਸੀ ਇਹ ਪੱਲਾ ਦੇਖੋ ਮਾਸ਼ਾਅੱਲਾ ਜੀ ਜੀ ਚੌਧਰੀ ਸ਼ਮਸੁਲ ਹੱਕ ਸਾਹਿਬ ਜਨਾਬ ਬਹੁਤ ਸ਼ੁਕਰੀਆ ਜੀ ਉਸਤਾਦ ਮੋਹਤਰਮ ਮੈਂ ਤੁਹਾਨੂੰ ਇਹ ਜਿਹੜੀ ਹੈ ਕੋਰ ਕਮਾਂਡਰ ਬਰੀਡ ਜਿਹੜੀ ਹੈ ਤੁਹਾਡੇ ਉਹ ਜੋਕਰਾਂ ਤੋਂ ਬਾਅਦ ਮੇਰੇ ਹਾਲੇ ਇਹਦਾ ਨਾਂ ਜ਼ਿਆਦਾ ਰੂਜ ਪਾਉਣ ਡਿਆ ਇਹ ਕਿੰਨੀ ਕੁ ਦੇਰ ਹੋਈ ਹੈ ਤੁਹਾਨੂੰ ਇਸ ਬਰੀਡ ਨੂੰ ਪਰਫਾਰਮ ਚ ਲਿਆਂਦੇ ਆ 15 ਦੇ ਵਿੱਚ ਵੈਸੇ ਤੇ ਸਾਡੇ ਕੋਲ ਇਹਦਾ ਕੋਰ ਕਮਾਂਡਰ ਦਾ ਜਿਹੜਾ ਮਤਲਬ ਜਿਹੜਾ ਬਣਾਇਆ ਜਿਸ ਨਾਲ ਜੀ ਜੀ ਸਲਾਰਾ ਨਾਰੇ ਉਹ ਨਾਰ ਸਾਡੇ ਕੋਲ ਤਕਰੀਬਨ 2009 ਹੁੰਦਾ ਔਰ 2000 ਤਕਰੀਬਨ 13 ਚ ਗੱਲ ਬਣ 13 2013 14 ਦੀ ਗੱਲ ਕਰ 13-14 ਦੇ ਟੂਰਨਾਮੈਂਟ ਹੁੰਦੇ ਸੀ ਆਲ ਪਾਕਿਸਤਾਨ ਟੂਰਨਾਮੈਂਟ ਮਤਲਬ ਕਰਾਚੀ ਵਾਲੇ ਜੋਹਰ ਪਿਜਨ ਕਲੱਬ ਨੇ ਉਡਾਇਆ ਸੀ ਜੋਹਰ ਪਿਜਨ ਕਲੱਬ ਕਰਾਚੀ ਤੋਂ ਜਿਹੜਾ ਠੀਕ ਹੈ ਉਹ ਅਸਾਂ ਮਤਲਬ ਛਾਤੂ ਇੰਨੀ ਕੁ ਟਾਪ ਕੀਤਾ ਸੀ 84-85 ਘੰਟੇ ਬਣਾ ਕੇ ਉਹਦੇ ਵਿੱਚ ਇਹ ਕੋਰ ਕਮਾਂਡਰਾਂ ਦਾ ਭਰਾ ਮਤਲਬ ਰੀਜਨਲ ਠੀਕ ਹੈ ਮਤਲਬ ਰੀਜਨਲ ਸਲਾਰਾ ਸੀ
ਨੂਰ ਫੈਲ ਜਾਂਦਾ ਪਰਿੰਦੇ ਦਾ ਜੀ ਜੀ ਹੁਸੈਨ ਬਾਈ ਦੱਸੀ ਚਲੋ ਨਾਲ ਦਾ 81 ਨੰਬਰ ਹੈ 2016 ਦੇ ਵਿੱਚ ਮਾਸ਼ਾਅੱਲਾ 11 ਦਿਨ ਦੀਆਂ ਬਾਦੀਆਂ 'ਚ 11 ਦਿਨ ਹੀ ਉੱਡਿਆ ਮਾਸ਼ਾਅੱਲਾ ਔਰ ਇਹਦੀ ਕੋਈ ਪਰਵਾਜ਼ ਵੀ ਇਹਦੀ ਸ਼ਾਮ 3 ਤੋਂ ਲੈ ਕੇ 7 ਵਜੇ ਤੱਕ ਮਤਲਬ ਕਿ ਇਹਦੇ ਘੱਟ ਨਹੀਂ ਆਈ 3 ਤੋਂ ਬਾਅਦ 11 ਦਿਨ ਇਹ ਜਲਦੀ ਥੋੜ੍ਹਾ ਬੈਠਾ ਸੀ ਤਕਰੀਬਨ 10 ਦੇ ਰਾਊਂਡ ਅਬਾਊਟ ਬੈਠਾ ਸੀ 10 ਪਰਵਾਜ਼ਾਂ ਇਹਦੀਆਂ 3 ਤੋਂ ਲੈ ਕੇ ਸ਼ਾਮ 7 ਵਜੇ ਤੱਕ ਦੀਆਂ ਔਰ ਮਾਸ਼ਾਅੱਲਾ 81 ਨੰਬਰ ਹੈ ਗੋਲਡਨ ਕਬੂਤਰ 'ਚ ਬਣਿਆ ਹੋਇਆ ਅਤੇ ਉਸਤਾਦ ਨੂੰ ਮਾਸ਼ਾਅੱਲਾ ਬਹੁਤ ਅੱਛੇ ਆ ਕਬੂਤਰ ਨੇ ਮੈਂਟੇਨ ਕੀਤੇ ਨੇ ਹਾਂਜੀ ਪੱਲਾ ਨੂੰ ਦਿਖਾਉਂਦਾ ਮੈਂ ਦੋਵੇਂ ਵੇਖੋ ਬੰਦੇ ਪੂਰੀ ਪ੍ਰੋਸੈਸ ਕੀ ਕਰਦਾ ਇਹ ਦੇਖੋ ਬਰੀਦ ਹੀ ਪਿਆ ਹੋਇਆ ਸੀ ਦੇਖੋ ਜੀ ਪੂਰਾ ਪੱਲਾ ਖੁੱਲ੍ਹਾ ਦੇਖੋ ਕਿੱਥੋਂ ਤੱਕ ਜਾ ਰਿਹਾ ਮਾਸ਼ਾਅੱਲਾ ਇਹ ਤੁਹਾਨੂੰ ਮੈਂ ਹਿੰਟ ਦੇ ਰਿਹਾ ਬਸ ਇਹ ਵੇਖੀ ਚਲੋ ਨਾਲ ਨਾਲ ਸਾਰੇ ਦੋਸਤ ਭਰਾ ਫਿਰ ਨਾ ਆਖੋ ਕਿ ਸਿਖਾਉਂਦੇ ਨਹੀਂ ਹੁਣ ਮੈਂ ਮੂੰਹੋਂ ਬੋਲ ਕੇ ਤਾਂ ਨਹੀਂ ਕਹਿਣਾ ਠੀਕ ਹੈ ਜੀ ਚੀਜ਼ ਨੂੰ ਦੇਖੋ ਦੇਖ ਕੇ ਤੇ ਫਿਰ ਤੁਸੀਂ ਲਰਨ ਕਰੋ ਤੇ ਸਿੱਖੋ ਮਗਰ ਇਹ ਕਿ ਮੇਰੇ ਕੋਲ ਇਹਨਾਂ ਸਾਰਾ ਸਿੱਖੋ ਆਪਣਾ ਉਸਤਾਦ ਵੀ ਕੋਈ ਚੰਗੇ ਫੜੋ ਬਾਜ਼ੀ ਟੇਕਰ ਕਬੂਤਰ ਮਾਸ਼ਾਅੱਲਾ ਬਹੁਤ ਅੱਛਾ ਕਬੂਤਰ ਹੈ ਇਹ ਕਬੂਤਰ ਤੇ ਮੈਨੂੰ ਇੰਨਾ ਕੁ ਪਸੰਦ ਹੈ ਕਿ ਮੈਂ ਤੁਹਾਨੂੰ ਸ਼ੇਅਰ ਸੁਣਾਉਣਾ ਕਿ ਸੁਣਾ ਦਿਓ ਇੱਕ ਸ਼ੇਅਰ ਹੈ ਕਿ ਸ਼ੇਰ ਹੁੰਦੇ ਬੇਲੇ ਬਾੜੇ ਅੰਦਰ ਗਿੱਦੜਾਂ ਕਦੋਂ ਕੋਈ ਮਾਰ ਸ਼ਿਕਾਰ ਖਾਦੇ ਕੁੱਕੜੀ ਕਿਸੇ ਦੀ ਚੁੱਕ ਲੈਣੀ ਦਿਨੇ ਰਾਤੀ ਜਾਂ ਗਿੱਦੜ ਜਾਂ ਫਿਰ ਮੋਏ ਮੁਰਦਾਰ ਖਾਦੇ ਇਹਨਾਂ ਮੂਰਤਾਂ ਕੀ ਫਤਿਹ ਮੈਦਾਨ ਕਰਨੀ ਜਿਹਨਾਂ ਮੁਰਦਿਆਂ ਦੇ ਕਫਨ ਉਤਾਰ ਖਾਦੇ ਮਾਰੇ ਗਏ ਨਹੀਂ ਤਦੀਕ ਵਿੱਚ ਧੋਖਿਆਂ ਦੇ ਜਿਹਨਾਂ ਸਜਣਾ ਦੇ ਪੱਕੇ ਇਤਬਾਰ ਖਾਦੇ ਕਿਆ ਬਾਤ ਹੈ ਜੀ ਇਹ ਸ਼ੇਰ ਆਪ ਹੀ ਬਣਾਇਆ ਤਾਂ ਕਿ ਕਿਸੇ ਸ਼ਾਇਰ ਦਾ ਸਦੀਕ ਸ਼ਾਇਰ ਦਾ ਸਦੀਕ ਸ਼ਾਇਰ ਦਾ ਠੀਕ ਹੈ ਜੀ ਰੱਟਿਆ ਭਾਈ ਸੁਣਾ ਇਹਨੇ ਪੂਰਾ ਹਾਂਜੀ ਲੈਕਸਿਸ ਵਟ ਦੇਅਰ ਇਜ਼ ਆਰਗਨਾਈਜ਼ ਟੂਰਨਾਮੈਂਟ ਇਨ ਰਸ਼ੀਆ ਪਿਜਨ ਟੂਰਨਾਮੈਂਟ ਆਰਗਨਾਈਜ਼ਿੰਗ ਇਨ ਰਸ਼ੀਆ ਕੰਪੀਟੀਸ਼ਨ ਪਿਜਨ ਕੰਪੀਟੀਸ਼ਨ ਹੁੰਦਾ ਸਰ So competitions make very many pigeon breeds in Russia. Competitions not like in Pakistan only among Pakistanian pigeons, but Pakistanian pigeons sometimes take part in these clubs. Mm-hmm. But they just Russian people know so few information about Pakistanian pigeons. So they call all the Pakistanian pigeons Indo-Pakistanian pigeons. Mm-hmm. I say. You know, in Russia there are about 200 breeds of pigeons, yes. Just imagine, take them all to Pakistan and mix them all and call them Russian pigeons. Crazy, yes. That's why the same Pakistanian pigeons, you mustn't call them Indo-Pakistanian. You must name each breed with its own name. Mm-hmm. So it just comes to their mind. So we are trying to educate people in this topic, but not so quickly it can happen. Mm-hmm. This time we have got some information, and we shall just share this information with our friends, colleagues, maybe put also some videos on YouTube, and gradually, step by step, people will get educated in your Pakistanian people, pigeons, and I think it will be good for all. ਲੋ ਜੀ ਸਾਜੀ ਹੁਣ ਮੋਗੀ ਤੁਹਾਡੇ ਕੋਲ ਨਹੀਂ ਮੇਰੇ ਕੋਲ ਲੈ ਕੇ ਦੱਸ ਦੋ ਨਾ
ਮੈਂ ਆ ਉਹ ਸਾਰੀਆਂ ਗੱਲਾਂ ਉਹ ਟ੍ਰਾਂਸਲੇਟ ਤਾਂ ਮੈਂ ਕਰ ਦਿੰਦਾ ਜੀ। ਉਹ ਕਹਿ ਰਹੇ ਨੇ ਕਰ ਲਈਏ, ਅਲੈਕਸੀ ਕਹਿ ਰਹੇ ਨੇ ਕਿ ਜੀ ਉੱਥੇ ਕਬੂਤਰ ਅਸਾਂ ਰੱਖੇ ਦੇ ਨੇ, ਉੱਥੇ ਟੂਰਨਾਮੈਂਟ ਹੁੰਦੇ ਨੇ, ਮਗਰ ਜਿਸ ਤਰ੍ਹਾਂ ਪਾਕਿਸਤਾਨ ਦੇ ਵਿੱਚ ਰੱਖੇ ਜਾਂਦੇ ਨੇ ਜਾਂ ਪਾਕਿਸਤਾਨੀ ਕਰਦੇ ਨੇ ਸ਼ੌਕ, ਜਾਂ ਸਾਡੇ ਉੱਥੇ ਇਸ ਤਰ੍ਹਾਂ ਦਾ ਨਹੀਂ ਹੈ, ਮਗਰ ਸਾਡੇ ਉੱਥੋਂ ਜ਼ਿਆਦਾ ਬੰਦਿਆਂ ਨੂੰ ਜਾਂਚ ਵੀ ਨਹੀਂ, ਸਾਨੂੰ ਉਹ ਤੋਂ ਕੁਛ ਸਿਖਾਉਣ ਵਾਲਾ ਵੀ ਨਹੀਂ ਇੰਨੇ ਜ਼ਿਆਦਾ ਇਹਨਾਂ ਪਾਕਿਸਤਾਨੀ ਕਬੂਤਰਬਾਜ਼ੀ ਦੇ ਜਿਹੜੇ ਨੇ ਨਾ ਤਰੀਕੇ। ਉਹਨਾਂ ਕਿਹਾ ਅਸੀਂ ਕੁਛ ਯੂਟਿਊਬ ਤੋਂ ਵੇਖ ਲੈਂਦੇ ਹਾਂ, ਕੁਛ ਨੈੱਟ ਤੋਂ ਲੱਭ ਲੈਂਦੇ ਹਾਂ ਅਤੇ ਇਸ ਤਰ੍ਹਾਂ ਹੀ ਅਸੀਂ ਸਿੱਖਦੇ ਹਾਂ ਪੇ। ਅਤੇ ਇੱਥੇ ਜ਼ਿਆਦਾ ਜਿਹੜੇ ਲੋਕ ਐਜੂਕੇਟਡ ਲੋਕ ਇਸ ਗੇਮ 'ਚ ਨੇ ਉਤਲ ਵੀ ਹੈ ਨੇ, ਮਗਰ ਇਹ ਚੀਜ਼ ਨਹੀਂ ਜੋ ਇੱਥੇ ਸਾਨੂੰ ਸਿੱਖਣ 'ਚ ਮਿਲਦੀ ਹੈ ਪਈ। ਉਹਨਾਂ ਕਿਹਾ ਕਿ ਅਸਾਂ ਇਹ ਜਿਹੜੀ ਹੈ ਨਾ ਤੁਹਾਡੇ ਤੋਂ ਜ਼ਿਆਦਾ ਕਬੂਤਰ ਜਿਹੜੇ ਰੱਖੇ ਦੇ ਲੋਕ ਹੁਣ ਥੋੜ੍ਹੇ ਐਜੂਕੇਟਡ ਨੇ, ਉਹ ਕੁਛ ਨੈੱਟ 'ਤੇ ਵਿਚਾਰ ਦੇ ਨੇ, ਕੁਛ ਸ਼ੇਅਰ ਵੀ ਕਰਦੇ ਨੇ ਪਏ, ਇਸ ਤਰ੍ਹਾਂ ਸਾਨੂੰ ਸਿੱਖਣ 'ਚ ਮਿਲਦਾ। Yeah, so many to find each other on Facebook and follow. Yeah, yeah. Maybe you have to tell about our just famous Pakistanian pigeons. No. It's only for knowledge. Only for not for pigeons famous. Mm-hmm. It's only for knowledge of pigeon breeding and other flying bara. ਈਟੀਸੀ ਵਗੈਰਾ ਕਹਿ ਦਿੱਤਾ ਵਿੱਚ ਅੰਗਰੇਜ਼ੀ ਸਾਡੀ ਮੇਬੀ ਸਮ ਫੀਡਿੰਗ ਸਮ ਫੀਡਿੰਗ ਯਾ ਫੀਡਿੰਗ ਬਰੀਡਿੰਗ ਫੀਡਿੰਗ ਐਵਰੀਥਿੰਗ ਉਹ ਮੇਰੇ ਵਾਲੇ ਸੋ ਜਸਟ ਨਾਓ ਵੀ ਹੈਵ ਬੀਨ ਸਪੀਕਿੰਗ ਹੇਅਰ ਵਿਦ ਅਲੀ ਐਂਡ ਹੀ ਸੇਡ ਦੈਟ ਯੂ ਯੂਜ਼ ਹਾਉ ਹੀ ਕਾਲਸ ਦਮ ਯੂ ਸਪੈਸ਼ਲ ਨਟਸ ਵੀ ਆਲਸੋ ਯੂਜ਼ ਨਟਸ ਇਨ ਫੀਡਿੰਗ ਯਾ ਇਟ ਇਸ ਦੈਟ ਨਟਸ ਫਾਰ Not for feeding, it's for adding some energy. Yeah, for racing. Usually not. We use them just during 3 days before competition.